ਮੁੱਕਿਆ ਨੀ हेलो मुंडिया की हाल चाल तुहाडा सारयां दा ते अज असी फेर आ चुके हैं अपने शहर च ते पहलो आपां कुछ दिन पिंड रह के आए हैं ते हुण आपां शहर ही रह करना वा कुछ दिन यानी एक दो साल आपां शहर ही रहांगे दिन मतलब साल ही मान लो सो अज आपां आ चुके हैं ते आपां नूं फ्रैंकलिन लैण आउंदा आ ते मैं उहनूं फोन करता सी उह कहिंदा सी मैं मीटिंग अटेंड करन तों बाद ते सीधा तेरे कोल ही आ जूंगा ते हुण आपां इत्थे वड्डे वड्डे मतलब मिशन करने आ ते आपां नूं फोन आया ही एक बंदे दा ते उहने आपां नूं बुलाया इत्थे ते आपां फिर तो वापस हुण इत्थे मिशन करिया करांगे अपने नवें नवें तो हुण फिर तो आपां नवीं नवीं वीडियो लैके आवांगे तुहाडे लई सो बाकी हुण लभदे आ फ्रैंकली जे लभ जूगा इत्थे नहीं तो फिर फोन करना पऊगा सो एक बार इधर उधर देख लैने ओहदा कोई पता नहीं कितें बैठा होवे आ तो मनु तो कित देखने जा वेने चलो तो भज भुज के वेने चलो हम फोन ही करना मैडम मन लगता नहीं आया होना तो फ्रैंकली भूल जाता हों बड़ी छेती फोन करिए फिर उन्हू तो फोन आप नवा ले लिया जो आप पिंड चो आने हाँ आंदे आंदे फोन नवा ले लिया मैं कितने टुटा चुकी फिरी उ शहर ही बंदे सारे टैक्सी पिछे भजने मामा रोक ला रोक ला गजब बेइज्जती है ते फाइनली मिल चुके हैं फ्रैंकली ओ ताड़ी नु फायरिंग होगी पुलिस दी छेती पाज छेती चलिए हुण फ्रैंकली बह जा छेती छेती बह जा चलो गाइस हुण आपां पाज चलदे आ पुलिस दी फायरिंग होगी पुलिस ने पीछा कर देना है ते आपां नु गड्डी चलाउणी भी नहीं आउंदी इन्नी चंगी तरीके नाल अजे क्योंकि आपां पिंड च ओही माड़ी मोटी मोटरसाइकिल चला ली दी बट इन्नी नहीं चलाउणी आउंदी हले सो बाकी देखते हैं जेकर की बनता है हले तक तो पुलिस पिछे ही आ बाकी देखते हैं तो फ्रैंकली मैं दस रहा है कि उन्हें कोई कांड करता है तो पिछे जे कोई गड्डी चोरी की है पता नहीं की मामला आ तो करके वो पिछे पुलिस लगी आ तो कहता जिथे मैं वेख ले मतलब एयरपोर्ट से बस स्टैंड से मतलब वो लगे हुए आ सारी जगह मेरे पोस्टर के फड़ लेंदे जिथे मिल जाए पर वो हले भजी जान दिया वेने हले कि भी हाथ तो नहीं आया हले तक बाकी वेने अगे तो बाकी एवं कांड कूंड जी करता रहा फ्रैंकली अपना तो फिर तुम पता ही आ तो हूँ आप इतने रोक के दो मिनट वेख लीए कैनू जाना आप फ्रैंकली का घर वेख लीए इतों तो इतने एक जी दस रहा फ्रैंकली के घर आ अपना तो हूँ चलो फटाफट फिर वो घर ही चल जाके मिल जाए तू तो फटाफट चलते हैं बाकी होर भी आप अगे अगे वीडियो लेके आवेंगे ताडे लई तो जे वीडियो वधिया लग रही हो लाइक जरूर कर दो तो हूँ आप छेती छेती घर ही जाके देखना आ लो चक्को एक बार होर ठोकती जे आप नवी नवी ड्राइविंग सीख रहे हैं अजे तो लहराती जाती अपनी गड्डी एवें ड्राइविंग थी कितने नहीं वेखी होगी वैसे अज तक हूँ आप थोड़ा फास्ट मोशन से लैके चलते हैं तो रेसा रूसा फुल दे दू के लैके जाने आप पूरी किली नापती हूँ आप चलो हूँ छेती छेती आ लो छेती छेती आप काम भी बिगाड़ ही देता कोई ना कोई आप राह च किन्ने एक्सीडेंट करते अपनी गड्डी नहीं बजती अज मन लगता फ्रैंकली गाना क्ढन लिया मन च चलो हूँ लिया के खड़ी कर दें इतने फ्रैंकली वैसे गाला तो वादू क्ढन देना नवी गड्डी ही वैसे चलो हूँ आप उतर के ते थोड़ा बहुत रेस्ट रुस्ट कर लीए तो फ्रैंकली का घर घूर घूम लीए कैवें घर तो वैसे यदा घेंट व्यू तो आ मतलब इतों घेंट व्यू आता सारा तो बाकी लुक चेक करो वो काफ़ी वधिया है घर की तो इनू पुछ लें गल कर लें कि कदों करना तू काम मतलब कदों अपने लभ के देनी प्रॉपर्टी मतलब तो ये कहता है कि थोड़ी देर न लभ देंगे पहलो आप रेस्ट कर लीए थोड़ा स्विमिंग पूल तो नहा ला तो आप नहा के देखते हैं तो चलो पिंड च तो वैसे हो दिए होंगे ने स्विमिंग पूल आप पहली बार नहाने स्विमिंग पूल च सो काफ़ी वधिया आया नज़ारेदायक है चलो हम नहा लिया हम ठंड ना लगते ज्यादा चलो हम चलीए उत्ते
ਹੁਣ ਜਾ ਕੇ ਰੈਸਟ ਕਰਦੇ ਆ ਫਿਰ ਆਪਾਂ ਚੱਲਾਂਗੇ ਵੇਖਣ ਆਪਣਾ ਮਤਲਬ ਜਿਹੜਾ ਕਿਰਾਏ ਤੇ ਕਮਰਾ ਲੈਣਾ ਰੈਂਟ ਤੇ ਉਸ ਤੋਂ ਬਾਅਦ ਤੁਹਾਨੂੰ ਅੱਗੇ ਸਾਰਾ ਕੁਝ ਦਿਖਾਉਂਦੇ ਆ ਪਹਿਲਾਂ ਫਰੈਂਕਲਿਨ ਦਾ ਘਰ ਦਿਖਾ ਲਈਏ ਆਪਾਂ ਤੇ ਇਹਦਾ ਘਰ ਵੀ ਆਤੇ ਆ ਵੈਸੇ ਆ ਵੇਖੋ ਕਿੱਡੀਆਂ ਕੁਰਸੀਆਂ ਰੱਖੀਆਂ ਜਿਵੇਂ ਰੋਜ਼ ਹੀ ਲੰਮੇ ਪੈਣਾ ਹੁੰਦਾ ਇਹਨੇ ਤੇ ਆਹ ਘਰ ਤੁਸੀਂ ਦੇਖ ਸਕਦੇ ਬੈੱਡ ਬੁੱਡ ਵਾਹਵਾ ਲੱਗੇ ਆ ਥੱਲੇ ਵੀ ਘਰ ਆ ਵੇਖੋ ਬਹੁਤ ਵਧੀਆ ਘਰ ਆ ਇਹਦਾ ਤੇ ਆਹ ਚੱਕੋ ਮੁੰਡਿਓ ਆ ਗਏ ਆਪਾਂ ਹੁਣ ਇੱਥੇ ਸੋ ਜਾਈਏ One eternity later. ਲੋਏ ਮੁੰਡਿਓ ਆਪਾਂ ਹੁਣ ਫਿਰ ਤੋਂ ਉੱਠ ਗਏ ਹਾਂ ਤੇ ਹੁਣ ਆਪਾਂ ਮੂੰਹ ਮਾਂਹ ਧੋ ਲਿਆ ਸਾਰਾ ਫਰੈਂਕਲੀ ਵੀ ਰੇਡੀ ਆ ਤੇ ਹੁਣ ਆਪਾਂ ਸਿੱਧੇ ਆਪਣੀ ਮਤਲਬ ਰੈਂਟ ਵਾਲਾ ਰੂਮ ਹੀ ਵੇਖਣ ਜਾਣਾ ਆ ਤੇ ਫਟਾਫਟ ਚੱਲੀਏ ਫਿਰ ਜਾ ਕੇ ਤੁਹਾਨੂੰ ਉੱਥੇ ਮਿਲਾਂਗੇ ਤੇ ਬਾਕੀ ਮੈਂ ਸੁਣਿਆ ਆ ਕਾਫੀ ਮਹਿੰਗੇ ਮਹਿੰਗੇ ਵੀ ਹੈਗੇ ਨੇ ਕੁਛ ਸਸਤੇ ਵੀ ਹੈਗੇ ਨੇ ਬਾਕੀ ਜਿਹੜਾ ਵਧੀਆ ਲੱਗਾ ਆਪਾਂ ਨੂੰ ਉਹ ਹੀ ਲਵਾਂਗੇ ਆਪਾਂ ਸੋ ਹੁਣ ਆਪਾਂ ਬਹਿ ਜਾਂਦੇ ਹਾਂ ਡਰਾਈਵਿੰਗ ਆਪਾਂ ਹੀ ਕਰਾਂਗੇ ਫਰੈਂਕਲੀ ਨੇ ਫਿਰ ਗੁੱਸਾ ਨਾ ਹੋ ਜੇ ਹੋਰਨ ਮਾਰ ਦਿੰਦੇ ਹਾਂ ਉਹਨੂੰ ਇੱਕ ਵਾਰੀ ਆ ਜਾ ਫਰੈਂਕਲੀ ਜਲਦੀ ਆ ਜਾ ਚੱਲ ਚੱਲੀਏ ਦਿਖਾ ਲਿਆ ਰੂਮ ਇੱਕ ਤਾਂ ਵਿਹਲਾ ਨਹੀਂ ਹੁੰਦਾ ਕੋਈ ਨਾ ਕੋਈ ਕੰਮ ਕਰਦਾ ਹੀ ਰਹਿੰਦਾ ਹੁੰਦਾ ਇਹਦੇ 'ਚ ਅਤੇ ਬਾਕੀ ਹੁਣ ਫਟਾਫਟ ਇੱਕ ਪਹਿਲਾ ਰੂਮ ਇੱਥੇ ਆ ਅਤੇ ਦੂਸਰਾ ਇੱਥੇ ਆ ਅਤੇ ਤੀਸਰਾ ਇੱਥੇ ਆ ਅਤੇ ਆਪਾਂ ਪਹਿਲੋਂ ਪਹਿਲੇ ਵਾਲੇ 'ਤੇ ਚੱਲਦੇ ਹਾਂ ਫਿਰ ਉਸ ਤੋਂ ਬਾਅਦ ਦੂਜੇ ਵਾਲੇ 'ਤੇ ਚੱਲਾਂਗੇ ਚਲੋ ਪਹਿਲੇ ਵਾਲੇ ਚੱਲਦੇ ਹਾਂ ਚਲੋ ਹੁਣ ਆਪਣੀ ਡਰਾਈਵਿੰਗ ਦੇਖਿਓ ਤੁਸੀਂ ਚੈੱਕ ਕਰਿਓ ਇੱਕ ਵਾਰੀ ਡਰਾਈਵਿੰਗ ਤਾਂ ਆਪਾਂ ਬਾਹਲੀ ਸਲਾਹ ਚਲਾਈ ਦੀ ਆ ਐਵੇਂ ਡਰਾਈਵਿੰਗ ਤੁਸੀਂ ਵੇਖੀ ਨਹੀਂ ਹੋਣੀ ਜ਼ਿੰਦਗੀ 'ਚ ਲਓ ਵੇਖ ਲਓ ਡਰਾਈਵਿੰਗ ਬਹੁਤ ਸਿਰਾ ਚਲਾਈ ਦੀ ਆਪਾਂ ਗੱਡੀ ਅੱਜ ਗੱਡੀ ਨੇ ਮੈਨੂੰ ਲੱਗਦਾ ਟਾਇਰ ਟੂਰ ਹੀ ਵਾਪਸ ਹੋਣਗੇ ਜਾਂ ਇੰਜਣ ਆ ਜਾਊਗਾ ਬਸ ਬਾਕੀ ਤਾਂ ਕੁਛ ਬਚਣਾ ਨਹੀਂ ਅਜੇ ਸਾਰਾ ਕੁਛ ਤੋੜ ਕੇ ਲਿਆਉਣੀ ਆਪਾਂ ਅੱਜ ਅਤੇ ਬੂਸਟਰ ਜੇ ਵਾਹਵਾ ਮਾਰ ਦਈਏ ਬੂਸਟ ਜਿਹਾ ਮੁੰਡੇ ਡਰਿਫਟ ਚੈੱਕ ਕਰੋ ਕਿਹੜੀ ਧਾਕੜ ਮਾਰੀ ਪਿਛਲੇ ਵਾਲੇ ਨੂੰ ਠਕਾ ਤਾ ਅਤੇ ਆਪ ਆਪਾਂ ਵੱਜ ਗਏ ਚਲੋ ਫਟਾਫਟ ਚੱਲੀਏ ਆਪਾਂ ਤਾਂ ਫਿਰ ਉੱਥੇ ਜਾ ਕੇ ਕਰਾਂਗੇ ਜੋ ਕਰਾਂਗੇ ਹੁਣ ਇੱਕ ਤਾਂ ਆ ਰਿਹਾ ਆਹ ਪਹਿਲਾ ਵਾਲਾ ਜਿਹੜਾ ਆ ਇੱਥੇ ਰੂਮ ਆ ਮੈਨੂੰ ਵੇਖਣ ਨੂੰ ਤਾਂ ਵਧੀਆ ਨਹੀਂ ਲੱਗ ਰਿਹਾ ਵੈਸੇ ਆਹ ਰੂਮ ਜਿਹਾ ਇਹਦੇ ਅੰਦਰ ਜਾਣ ਦਾ ਕੋਈ ਫਾਇਦਾ ਨਹੀਂ ਹੈਗਾ ਇੰਨਾ ਬਾਹਰੋਂ ਹੀ ਘਟੀਆ ਜਿਹਾ ਲੱਗ ਰਿਹਾ ਅਤੇ ਕੋਈ ਫਾਇਦਾ ਨਹੀਂ ਆਪਣਾ ਇਹ 'ਚ ਘੁੰਮਣ ਘੁੰਮਣ ਦਾ ਸੈਕਿੰਡ ਵਾਲੇ 'ਚ ਚੱਲਦੇ ਹਾਂ ਕੀ ਟੋਚ ਥੋੜ੍ਹਾ ਵਧੀਆ ਹੋਵੇ ਅਤੇ ਚਲੋ ਹੁਣ ਸਪੀਡ ਫੜੀਏ ਫਿਰ ਤੋਂ ਵੈਸੇ ਆਪਾਂ ਗੱਡੀ ਸਿਰਾ ਚਲਾ ਲਈ ਦੀ ਆ ਪਰ ਇੱਥੇ ਜਿਹੜਾ ਆ ਬਾਹਰ ਗੱਡੀਆਂ ਬਹੁਤ ਜ਼ਿਆਦਾ ਚੱਲਦੀਆਂ ਨੇ ਤਾਂ ਕਰਕੇ ਆਪਾਂ ਜ਼ਿਆਦਾ ਨਹੀਂ ਮਤਲਬ ਚਲਾ ਪਾ ਰਹੇ ਅਤੇ ਬਾਕੀ ਦੇਖਦੇ ਹਾਂ ਅੱਗੇ ਜੇ ਕੋਈ ਟੱਕਰਦਾ ਤਾਂ ਗੱਡੀਆਂ ਘੱਟ ਹੋਣ ਤਾਂ ਬਹੁਤ ਵਧੀਆ ਆ ਪਰ ਟ੍ਰੈਫਿਕ ਜ਼ਿਆਦਾ ਬਹੁਤ ਜ਼ਿਆਦਾ ਇੱਥੇ ਅਤੇ ਚਲੋ ਹੁਣ ਇੱਕ ਆ ਵੀ ਨਹੀਂ ਮੈਨੂੰ ਵਧੀਆ ਲੱਗ ਰਿਹਾ ਵੈਸੇ ਫਰੈਂਕਲੀ ਨੇ ਕਿਹਾ ਤਾਂ ਹੈਗਾ ਜਿਹੜਾ ਵਧੀਆ ਲੱਗੇ ਉਹ ਹੀ ਦੱਸੀ ਨਹੀਂ ਤਾਂ ਕੋਈ ਟੈਨਸ਼ਨ ਵਾਲੀ ਗੱਲ ਹੀ ਨਹੀਂ ਇਹ ਮੈਨੂੰ ਵੈਸੇ ਜ਼ਿਆਦਾ ਖਾਸ ਨਹੀਂ ਲੱਗ ਰਿਹਾ ਨਹੀਂ ਇਹ ਵਧੀਆ ਨਹੀਂ ਗਾ ਇੱਥੇ ਭੈੜਾ ਜਿਹਾ ਲੱਗ ਰਿਹਾ ਵੈਸੇ ਵੇਖਣ ਨੂੰ ਵੀ ਅਤੇ ਹੁਣ ਆਪਾਂ ਅਗਲੇ ਚੱਲਦੇ ਹਾਂ ਇੱਥੇ ਕੋਈ ਫਾਇਦਾ ਖਾਸ ਨਹੀਂ ਹੈਗਾ ਇੰਨਾ ਅਤੇ ਚਲੋ ਹੁਣ ਨੱਪ ਦਈਏ ਫਿਰ ਤੋਂ ਸਪੀਡ ਚਲੋ ਚੱਲੀਏ ਹੁਣ ਫਟਾਫਟ ਹੁਣ ਕੋਈ ਰਾਹ 'ਚ ਆਪਾਂ ਨਾ ਪੰਗਾ ਨਾ ਲੈ ਲੇ ਅੱਗੇ ਹੀ ਆਪਾਂ ਬਹੁਤ ਅੱਗੇ ਪਏ ਹਾਂ ਦੋ ਰੂਮ ਆ ਦੋਨੋਂ ਹੀ ਨਹੀਂ ਵਧੀਆ ਲੱਗੇ ਆਪਾਂ ਨੂੰ ਤੀਸਰਾ ਵਾਲਾ ਦੇਖਦੇ ਹਾਂ ਵਧੀਆ ਲੱਗੂ ਕਿ ਨਹੀਂ ਅਤੇ ਬਾਕੀ ਆਪਣੀ ਡਰਾਈਵਿੰਗ ਚੈੱਕ ਕਰੋ ਚਲੋ ਚੱਲੀਏ ਮੁੰਡਿਓ ਅਤੇ ਆ ਰਿਹਾ ਜਿਹੜਾ ਥਰਡ ਵਾਲਾ ਹਾਊਸ ਆ ਵੇਖਣ ਨੂੰ ਤਾਂ ਬਹੁਤ ਘੈਂਟ ਲੱਗ ਰਿਹਾ ਆ ਮੇਰੇ ਏਡਾ ਤਕੜਾ ਤੇ ਅੰਦਰ ਜਾਣ ਲਈ ਰਾਹ ਆ ਅੰਦਰੋਂ ਕਿੱਡਾ ਵੱਡਾ ਹੋਊਗਾ ਚਲੋ ਉੱਤਰ ਕੇ ਦੇਖਦੇ ਹਾਂ ਬੰਦਿਆਂ ਨਾਲ ਗੱਲ ਕਰਦੇ ਹਾਂ ਫਰੈਂਕਲੀ ਨੇ ਮੈਂ ਕਿਹਾ ਤਾਂ ਹੈਗਾ ਸੀ ਮੈਂ ਗੱਲ ਕਰ ਲੂੰਗਾ ਅਤੇ ਇਹ ਕਹਿੰਦਾ ਫਿਰ ਇਹ ਜ਼ਿਆਦਾ ਮਹਿੰਗਾ ਪੈਣਾ ਆ ਅਤੇ ਬਾਕੀ ਆਪਾਂ ਗੱਲ ਕਰਦੇ ਇਹ ਕਹਿੰਦਾ ਕਿ ਬਈ ਥੋੜ੍ਹੀ ਬਾਹਰ ਖੜ੍ਹੀ ਕਰ ਗਿਆ ਉਹ ਗੱਡੀ ਅਤੇ ਚਲੋ ਆਪਾਂ ਬਾਹਰ ਖੜ੍ਹੀ ਕਰ ਦਿੰਦੇ ਥੋੜ੍ਹੀ ਇਹ ਅੰਦਰ ਨਹੀਂ ਖੜ੍ਹੀ ਕਰਨ ਦਿੰਦੇ ਚਲੋ ਆਪਾਂ ਛੇਤੀ ਛੇਤੀ ਬਾਹਰ ਖੜ੍ਹੀ ਕਰੀਏ ਚਲੋ ਵਾਪਸ ਬਾਹਰ ਖੜ੍ਹੀ ਕਰੀਏ ਲੋ ਵੀ ਮੁੰਡਿਓ ਆਪਾਂ ਮੋੜ ਕੇ ਹੁਣ ਇੱਥੇ ਹੀ ਖੜ੍ਹੀ ਕਰ ਦਿੰਦੇ ਹਾਂ ਇੱਥੇ ਖੜ੍ਹਾ ਕੇ ਚੱਲਦੇ ਹਾਂ ਆਪਾਂ ਚਲੋ ਅਤੇ ਬਾਕੀ ਹੁਣ ਆਪਾਂ ਫਰੈਂਕਲੀ ਗੱਲ ਕਰੂਗਾ ਜਾ ਕੇ ਅਤੇ ਆਪਾਂ ਮਾੜਾ ਜਿਹਾ ਘਰ ਘੁੰਮ ਲਈਏ ਵੇਖ ਲਈਏ ਕੀ ਚੱਕਰ ਆ
ਇੱਥੇ ਤੇ ਖੇਡੀ ਖੁੱਡੀ 'ਚ ਜਾਂਦੇ ਆ, ਮੈਨੂੰ ਲੱਗਦਾ ਗਰਾਊਂਡ ਵੀ ਕਾਫੀ ਵੱਡਾ ਆ, ਵੇਖ ਸਕਦੇ ਤੁਸੀਂ। ਅਤੇ ਇੱਥੇ ਖੇਡਦੇ ਪਏ ਮੈਨੂੰ ਲੱਗਦਾ ਬੋਲਾਂ ਬੋਲਾਂ ਜੀਆਂ ਨਾਲ। ਅਤੇ ਆ ਜਿਵੇਂ ਕੋਈ ਪ੍ਰਾਹੁਣਾ ਪ੍ਰਾਹੁਣਾ ਆ ਜਾਂਦਾ ਉਹਦੇ ਲਈ ਆ ਸ਼ਾਇਦ, ਵੈਕੈਂਟ ਜੇ ਸਿਸਟਮ ਸਾਰਾ ਕੁਛ। ਅਤੇ ਗੋਲਫ ਦੀ ਖੇਡੀ ਜਾਂਦੇ ਮੈਨੂੰ ਲੱਗਦਾ। ਅਤੇ ਬਾਕੀ ਤੁਸੀਂ ਵੇਖ ਸਕਦੇ ਜੇ ਇੱਥੇ ਕਾਫੀ ਬੰਦੇ ਆਏ ਹੋਏ ਆ, ਇਹਨਾਂ ਦੇ ਮਹਿਮਾਨ ਹੀ ਲੱਗਦੇ ਮੈਨੂੰ ਜਾਂ ਰੈਂਟ ਵਾਲੇ ਹੋਣੇ ਆ। ਵੈਸੇ ਪੂਰਾ ਘਰ ਰੈਂਟ 'ਤੇ ਮਿਲ ਰਿਹਾ ਆ, ਬਟ ਇੱਥੇ ਵੀ ਪਾਰਕਿੰਗ ਯਾਰ, ਇਹ ਸਭ ਅੱਡ ਅੱਡ ਚੀਜ਼ਾਂ ਦੀ ਪਾਰਕਿੰਗ ਹੈ। ਇੱਥੇ ਜੇ ਗਰਾਊਂਡ 'ਚ ਆਪਾਂ ਗੱਡੀ ਚਲਾਉਣੀ ਤਾਂ ਉਹਦੀ ਪਾਰਕਿੰਗ ਹੈ, ਅਤੇ ਬਾਕੀ ਗੱਡੀਆਂ ਦੀ ਪਾਰਕਿੰਗ ਹੋਰ ਹੀ। ਮੈਂ ਤੁਹਾਨੂੰ ਦਿਖਾਉਂਦਾ ਰੋਜ਼ ਇੱਕ ਸੈਕਿੰਡ। ਅਤੇ ਆ ਰਹੀ ਗੱਡੀਆਂ ਦੀ ਪਾਰਕਿੰਗ। ਵੈਸੇ ਆਪਾਂ ਟਰੈਕਟਰ ਖੜਾਇਆ ਕਰਨਾ, ਇੱਥੇ ਮਜ਼ਾ ਨਹੀਂ ਆਇਆ ਕਰਨਾ ਇੰਨਾ, ਫਾਇਦਾ ਨਹੀਂ ਟਰੈਕਟਰ ਗੱਡੀਆਂ। ਆਪਾਂ ਗੱਡੀਆਂ ਲਈ ਸਹੀ ਵੈਸੇ, ਪਰ ਆਪਾਂ ਟਰੈਕਟਰ ਵੀ ਖੜਾਇਆ ਕਰਾਂਗੇ ਨਾ। ਸੋ ਮੈਨੂੰ ਇੰਨਾ ਖਾਸ ਨਹੀਂ ਲੱਗਾ, ਪਰ ਨਾਲੇ ਫਰੈਂਕਲੀ ਵੀ ਕਹਿੰਦਾ ਕਿ ਬਹੁਤ ਜ਼ਿਆਦਾ ਮਹਿੰਗਾ ਆ, ਹਾਈ ਰੇਟ ਆ ਇਹਦੇ, ਅਤੇ ਕੋਈ ਫਾਇਦਾ ਨਹੀਂ। ਅਤੇ ਮੈਨੂੰ ਵੈਸੇ ਆਹੀ ਵਧੀਆ ਲੱਗਾ ਸੀ, ਪਰ ਚਲੋ ਕੋਈ ਗੱਲ ਨਹੀਂ, ਆਪਾਂ ਫਿਰ ਕਦੇ ਆਹ ਵਾਲਾ ਖਰੀਦ ਲਵਾਂਗੇ। ਪਰ ਹਾਲੇ ਆਪਾਂ ਨੂੰ ਹੁਣ ਹਨੇਰਾ ਹੋਣ ਵਾਲਾ ਹੈ, ਅਤੇ ਰੂਮ ਕਿਤੇ ਨਾ ਕਿਤੇ ਤਾਂ ਲੈਣਾ ਹੀ ਪੈਣਾ ਆ। ਸੋ ਆਪਾਂ ਸ਼ਹਿਰ 'ਚ ਹੋਟਲ 'ਚ ਰੂਮ ਲੈ ਲੈਂਦੇ, ਉਹਨਾਂ 'ਚ ਰੈਂਟ 'ਤੇ ਨਹੀਂ, ਉਹ ਹੀ ਇੱਕ ਦੋ ਦਿਨ ਲਈ, ਅਤੇ ਉਸ ਤੋਂ ਬਾਅਦ ਆਪਾਂ ਫਿਰ ਪਰਮਾਨੈਂਟ ਰੂਮ ਲੈ ਲਵਾਂਗੇ। ਹਾਲੇ ਨਹੀਂ ਲਿਆ ਜਾਣਾ ਪਰਮਾਨੈਂਟ ਰੂਮ, ਕਿਉਂਕਿ ਆਪਾਂ ਨੂੰ ਕੋਈ ਪਸੰਦ ਨਹੀਂ ਆ ਰਿਹਾ ਹਾਲੇ। ਅਤੇ ਚਲੋ ਹੁਣ ਛੇਤੀ ਛੇਤੀ ਆਪਾਂ ਨੱਪ ਦਈਏ ਕਿੱਲੀ। ਅਤੇ ਇੱਥੇ ਕੁ ਜੀ ਆਪਾਂ ਨੂੰ ਹੋਟਲ ਮਿਲਣਾ ਆ, ਹੋਟਲ 'ਚ ਹੀ ਆਪਾਂ ਰਹਿ ਲਾਂਗੇ, ਫਿਰ ਉਸ ਤੋਂ ਅੱਗੇ ਦੇਖਦੇ ਹਾਂ ਹੋਟਲ 'ਚ ਕੀ ਬਣਦਾ ਆ। ਸੋ ਫਟਾਫਟ ਆਪਾਂ ਚੱਲੀਏ ਹੁਣ। ਅਤੇ ਬਾਕੀ ਆਪਾਂ ਇਹਨੂੰ ਕਹਿ ਤਾਂ ਦਿੱਤਾ ਕਿ ਮੇਰਾ ਸਮਾਨ ਸਾਰਾ ਉੱਥੇ ਸ਼ਿਫਟ ਕਰਾ ਦਿਓ, ਫਰੈਂਕਲੀ ਨੂੰ ਕਹਿ ਤਾ ਆਪਾਂ। ਅਤੇ ਬਸ ਜਾ ਕੇ ਆਪਾਂ ਰੂਮ ਹੀ ਚੈੱਕ ਕਰਨਾ ਆ ਉੱਥੇ ਆਪਾਂ ਪਹੁੰਚ ਕੇ, ਬਾਕੀ ਸਾਰਾ ਕੰਮ ਉਹਨੇ ਫਿੱਟ ਕਰਾ ਤਾ ਹੈ। ਅਤੇ ਮੁੰਡਿਓ ਆਪਾਂ ਛੇਤੀ ਛੇਤੀ ਰੇਸ ਮਾਰ ਦਈਏ ਹੁਣ। ਅਤੇ ਮੁੰਡਿਓ ਆ ਗੱਡੀ ਨੇ ਬੈਲੈਂਸ ਵਿਗੜਵਾ ਤਾ, ਅਤੇ ਠੋਕ ਕੇ ਤਾਂ ਹੁਣ ਆਪਾਂ ਵੀ ਜਾਵਾਂਗੇ ਥੋੜ੍ਹੀ ਬਹੁਤ, ਇੱਕ ਅੱਧੀ ਗੱਡੀ ਸਾਰੀ ਗੱਡੀ 'ਤੇ ਆਪਣੀ ਰੇਡ ਲੱਗ ਗਈ। ਅਤੇ ਮੁੰਡਿਓ ਆਹ ਚੱਕੋ ਘੁਮਾਗੇ, ਆਹ ਚਿੱਟੀ ਵਾਲੀ 'ਤੇ ਮਾਰਦੇ ਡੈਂਟ, ਆਹ ਲਓ ਮੁੰਡਿਓ ਡੈਂਟ 'ਤੇ ਪੈ ਗਿਆ ਹੋਣਾ ਵੈਸੇ, ਪਰ ਆਪਾਂ ਜ਼ਿਆਦਾ ਪੰਗੇ ਨਹੀਂ ਲੈਣੇ, ਕਿਉਂਕਿ ਇੱਥੇ ਜਿਹੜਾ ਆ ਪੁਲਿਸ ਫਰੈਂਕਲੀ ਨੂੰ ਅੱਗੇ ਲੱਭ ਰਹੀ ਆ, ਅਤੇ ਆਪਾਂ ਵੀ ਫਿਰ ਕਾਂਡ ਕੁੰਡ ਕਰ ਦਾਂਗੇ ਅਤੇ ਐਵੇਂ ਕੰਮ ਖਰਾਬ ਹੋ ਜਾਣਾ ਵਾ। ਸੋ ਬੰਦਾ ਮੁੰਦਾ ਵੀ ਮਰ ਜਾਂਦਾ ਐਵੇਂ ਦੀ ਜੀ ਮਤਲਬ ਡਰਾਈਵਰੀ 'ਚ। ਸੋ ਬਾਕੀ ਆਪਾਂ ਤਾਂ ਸੀਟ ਸੂਟ ਬੈਲਟ ਪਾ ਰੱਖੀ ਆ, ਬਾਕੀ ਗੱਡੀ ਪੂਰੀ ਘੈਂਟ ਆ। ਅਤੇ ਹੁਣ ਥੋੜ੍ਹੀ ਦੂਰ ਆ ਲਓ ਮੁੰਡਿਓ ਆ ਗਿਆ ਆਪਣਾ ਹੋਟਲ, ਅਤੇ ਇੱਥੇ ਗੱਡੀ ਪਾਰਕ ਕਰ ਦਿੰਦੇ। ਮੈਂ ਗੱਡੀ ਪਾਰਕ ਹੀ ਕਰਨਾ ਹੈ, ਤਾਂ ਹੋ ਹੀ ਗਈ ਹੁਣ ਪਾਰਕ ਪੂਰੀ, ਇਹਦਾ ਕੰਮ ਤਾਂ ਹੁਣ ਪੂਰਾ ਹੋਣ ਵਾਲਾ ਹੋਇਆ ਪਿਆ ਵਾ। ਅਤੇ ਫਰੈਂਕਲੀ ਨੂੰ ਕਹਿ ਦਾਂਗੇ ਠੀਕ ਕਰਾਊਗਾ, ਵੈਸੇ ਇਹ ਵੀ ਗੱਡੀ ਇਹਦੀ ਆ, ਤਾਂ ਆਪਣੀ ਹੁੰਦੀ ਤਾਂ ਆਪਾਂ ਸਾਂਭ ਕੇ ਚਲਾ ਲੈਂਦੇ, ਪਰ ਇਹਦੀ ਹੀ ਚੱਲ ਮਾਰੋ ਗਾਲੀ ਮੁੰਡਿਓ। ਇੱਥੋਂ ਡਾਇਰੈਕਟ ਲਿਫਟ ਤਾਂ ਉਹਨੂੰ ਜਾਂਦੀ ਹੈ, ਅਤੇ ਆਹ ਚੱਕੋ ਮੁੰਡਿਓ ਲਿਫਟ ਨੇ ਆਪਾਂ ਨੂੰ ਉਤਾਰਤਾ ਹੁਣ ਆਪਣਾ ਇੱਧਰ ਵਾਲਾ ਰੂਮ ਆ। ਅਤੇ ਵਿਊ ਚੈੱਕ ਕਰੋ, ਇੱਥੋਂ ਵਿਊ ਬੜਾ ਘੈਂਟ ਦੀਦਾ ਆ, ਅਤੇ ਆਪਾਂ ਤੁਹਾਨੂੰ ਦਿਖਾਵਾਂਗੇ ਉਹ ਵੀ। ਅਤੇ ਬਾਕੀ ਚੈੱਕ ਕਰੋ ਇੱਥੇ ਤੇ ਬੋਤਲ ਸ਼ੋਤਲ ਵੀ ਪਈ, ਆਹ ਦੇਖੋ ਸੋਨੂੰ ਵੇਖ ਕੇ ਪਏ ਦਾ ਮਨ ਜਿਹੜਾ ਥੋੜ੍ਹਾ ਕੱਚਾ ਜਿਹਾ ਹੁੰਦਾ ਹੈ। ਅਤੇ ਮੁੰਡਿਓ ਕਿਚਨ ਕੁਚਨ ਸਾਰਾ ਕੁਛ ਇੱਥੇ ਬੋਤਲ ਵੀ ਪਈ, ਗੇਮਿੰਗ ਸੈਟਅਪ ਵਿਖਾ ਦਿੰਦੇ ਹਾਂ ਆਪਣਾ, ਅਤੇ ਉੱਤੇ ਆਪਣਾ ਗੇਮਿੰਗ ਸੈਟਅਪ ਹੈ। ਅਤੇ ਚਲੋ ਆਪਾਂ ਗੇਮਿੰਗ ਸੈਟਅਪ ਦਿਖਾਈਏ ਤੁਹਾਨੂੰ, ਅਤੇ ਆਹ ਦੇਖੋ ਇੱਥੇ ਆਪਾਂ ਤੁਹਾਡੀਆਂ ਵੀਡੀਓ ਬਣਾਉਂਦੇ ਹਾਂ ਤੁਹਾਡੇ ਲਈ, ਅਤੇ ਬਾਕੀ ਲਾਈਕ ਕਮੈਂਟ ਸ਼ੇਅਰ ਕਰ ਦਿਓ। ਅਤੇ ਹੁਣ ਆਪਾਂ ਜਾ ਕੇ ਸਿੱਧੇ ਸਾਜ ਸੋ ਜਾਣਾ ਵਾ, ਅਤੇ ਬਾਕੀ ਓਕੇ ਬਾਏ ਮੁੰਡਿਓ। ਅਤੇ ਉਹ ਅੱਗੇ ਵੀ ਐਵੇਂ ਦੀਆਂ ਵੀਡੀਓ ਆਉਂਦੀਆਂ ਰਹਿਣੀਆਂ, ਤੁਸੀਂ ਲਾਈਕ ਕਮੈਂਟ ਸ਼ੇਅਰ ਵਾਲਾ ਕੰਮ ਸਾਰਾ ਦੱਬ ਦਿਓ। ਅਤੇ ਬਾਕੀ ਫਰੈਂਕਲੀ ਨੂੰ ਮੈਂ ਕਹਿ ਤਾ ਗੱਡੀ ਕੋਈ ਠੀਕ ਕਰਾ ਲੈਣੀ ਉਹਨੇ, ਅਤੇ ਅੱਜ ਵੀਡੀਓ ਦੀ ਬਸ ਇੰਨਾ ਹੀ, ਅਤੇ ਮਿਲਾਂਗੇ ਫਿਰ ਇੱਕ ਨਵੀਂ ਵੀਡੀਓ ਦੇ ਨਾਲ। ਅਤੇ ਬਾਕੀ ਐਵੇਂ ਵੀਡੀਓ ਨੂੰ ਲਾਈਕ ਕਮੈਂਟ ਸ਼ੇਅਰ ਕਰਕੇ ਦੱਸ ਦਿਆ ਕਰੋ, ਅਤੇ ਅਗਲੀ ਵੀਡੀਓ ਕੀ ਚਾਹੀਦਾ ਤੁਹਾਨੂੰ ਕਮੈਂਟ ਕਰ ਜ਼ਰੂਰ ਦੱਸੋ। ਓਕੇ ਬਾਏ ਮਿੱਤਰੋ।